ਇਹ ਜ਼ਿਲ੍ਹੇ ਦੇ ਵਿੱਚ ਜਿਹੜੀ ਹੈਗੀ ਆ ਅਕਾਲੀ ਦਲ ਬਾਦਲ ਬੜੇ ਚਿਰ ਤੋਂ ਇਹ ਕਹਿ ਰਿਹਾ ਆ ਪਿਛਲੀਆਂ ਵੋਟਾਂ ਵੀ ਲੈ ਕੇ ਉਹ ਸੌਦਾ ਸਾਧ ਨਾਲ ਮੇਲ ਮਿਲਾਪ ਕਰਕੇ ਜਿੱਤਿਆ ਸੀ ਉਹ। ਉਸ ਤੋਂ ਬਾਅਦ ਬੇਅਦਬੀ ਵੀ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ। ਜ਼ਿਲ੍ਹੇ ਦੇ ਵਿੱਚ ਸੁਨੀਤਾ ਚੌਧਰੀ ਬੀਬੀ ਜੀ ਜਿਹੜੇ ਹੈਗੇ ਆ ਉਹਨਾਂ ਦਾ ਸੰਬੰਧ ਸਿੱਧੇ ਤੌਰ 'ਤੇ ਸੌਦਾ ਸਾਧ ਦੇ ਨਾਲ ਆ। ਆ ਮੇਰੇ ਕੋਲ ਸਾਰੇ ਪ੍ਰੂਫ ਪਏ ਆ ਅਤੇ ਉਹਨਾਂ ਨੇ ਬੂਟੇ ਵੀ ਉਹਨਾਂ ਦੀ ਯਾਦ ਵਿੱਚ ਲਾਏ ਉਹਨਾਂ ਦਾ ਜਨਮ ਦਿਨ ਮਨਾਉਣ ਲਈ ਅਤੇ ਪਿੰਡ ਆਪਣੇ ਪਿੰਡ ਦੇ ਵਿੱਚ ਹੀ। ਤੁਸੀਂ ਦੇਖ ਰਹੇ ਹੋ ਦਾ TVNRI ਅਤੇ ਮੈਂ ਹਾਂ ਇੰਦਰਜੀਤ ਸਿੰਘ ਚਾਹਲ। ਪੰਜਾਬ ਦੇ ਵਿੱਚ 2022 ਦੀਆਂ ਚੋਣਾਂ ਨੂੰ ਲੈ ਕੇ ਜਿਹੜੀ ਸਿਆਸਤ ਆ ਉਹ ਗਰਮ ਹੋਣ ਲੱਗ ਪਈ ਹੈ। ਵੱਖ ਵੱਖ ਸਿਆਸੀ ਪਾਰਟੀਆਂ ਵੱਲੋਂ ਜਿੱਥੇ ਆਪਣੇ ਪਾਰਟੀ ਦੇ ਜਥੇਬੰਦਕ ਢਾਂਚੇ ਨੇ ਉਹਨਾਂ ਦੇ ਵਿੱਚ ਵਿਸਥਾਰ ਕੀਤਾ ਜਾ ਰਿਹਾ ਹੈ ਅਤੇ ਕਈ ਨਵੇਂ ਜਿਹੜੇ ਆਗੂ ਆ ਉਹਨਾਂ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਕਰਨ ਦੀ ਜਿਹੜੀ ਪ੍ਰਕਿਰਿਆ ਉਹ ਵੀ ਵੱਖ ਵੱਖ ਪਾਰਟੀਆਂ ਨੇ ਸ਼ੁਰੂ ਕਰ ਦਿੱਤੀ ਹੈ। ਇਸੇ ਤਹਿਤ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲ ਦੇ ਜਿਹੜਾ ਇਸਤਰੀ ਵਿੰਗ ਆ ਉਹਦੇ ਵੱਲੋਂ ਵੀ ਆਪਣੇ ਢਾਂਚੇ ਦਾ ਵਿਸਥਾਰ ਕੀਤਾ ਗਿਆ। ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬੀਬੀ ਜਗੀਰ ਕੌਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਵੀ ਨੇ ਉਹਨਾਂ ਨੇ ਆਪਣੇ ਜਥੇਬੰਦਕ ਢਾਂਚੇ ਦਾ ਵਿਸਥਾਰ ਕੀਤਾ ਅਤੇ ਨਵਾਂ ਸ਼ਹਿਰ ਸਰਕਲ ਵਾਸਤੇ ਸੁਨੀਤਾ ਚੌਧਰੀ ਨੂੰ ਜਿਹੜਾ ਇਸਤਰੀ ਅਕਾਲੀ ਦਲ ਦਾ ਨਵਾਂ ਸ਼ਹਿਰ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਗਿਆ ਜਿਸ ਨੂੰ ਲੈ ਕੇ ਹੁਣ ਇਤਰਾਜ਼ ਉੱਠਣੇ ਸ਼ੁਰੂ ਹੋ ਗਏ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦੁਆਬਾ ਸਰਕਲ ਦੇ ਸੀਨੀਅਰ ਆਗੂ ਜਥੇਦਾਰ ਰਜਿੰਦਰ ਸਿੰਘ ਫੌਜੀ ਹੁਣਾਂ ਨੇ ਇਸ ਨਿਯੁਕਤੀ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ ਹੈ ਅਤੇ ਕਿਹਾ ਹੈ ਕਿ ਜਿਹੜੀ ਇਹ ਨਿਯੁਕਤੀ ਕੀਤੀ ਗਈ ਹੈ ਸੁਨੀਤਾ ਚੌਧਰੀ ਉਹਨਾਂ ਦਾ ਸੰਬੰਧ ਡੇਰਾ ਸੱਚਾ ਸੌਦਾ ਦੇ ਨਾਲ ਹੈ। ਆਖਰ ਉਹਨਾਂ ਦੇ ਕੀ ਆਰੋਪ ਨੇ ਕਿਹਨਾਂ ਸਬੂਤਾਂ ਦੇ ਆਧਾਰ ਦੇ ਉੱਪਰ ਉਹ ਆਰੋਪ ਲਾ ਰਹੇ ਨੇ ਉਹਨਾਂ ਤੋਂ ਜਾਣਦੇ ਹਾਂ। ਫੌਜੀ ਸਾਹਿਬ ਜਿਹੜੇ ਤੁਸੀਂ ਆਰੋਪ ਲਾ ਰਹੇ ਹੋ ਉਹਨਾਂ ਦਾ ਕੀ ਕਾਰਨ ਆ? ਪਹਿਲਾਂ ਤਾਂ ਸਭ ਆਪ ਜੀ ਨੂੰ ਅਤੇ ਆਪਦੀ ਹੈਗਾ TV ਰੇਡੀਓ ਨੂੰ ਅਤੇ ਨਾਲ ਸਰੋਤਿਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਤੇ ਇਹ ਜਿਹੜਾ ਆਰੋਪ ਮੇਰਾ ਹੈਗਾ ਜੀ, ਮੈਨੂੰ ਇੰਚਾਰਜ ਲਾਇਆ ਪ੍ਰਧਾਨ ਸਾਹਿਬ ਨੇ ਨਵਾਂ ਸ਼ਹਿਰ ਜ਼ਿਲ੍ਹੇ ਦਾ ਵੀ ਅਤੇ ਕਪੂਰਥਲਾ ਜ਼ਿਲ੍ਹੇ ਦਾ। ਅਤੇ ਜ਼ਿਲ੍ਹੇ ਦੇ ਵਿੱਚ ਜਿਹੜੀ ਹੈਗੀ ਆ ਅਕਾਲੀ ਦਲ ਬਾਦਲ ਬੜੇ ਚਿਰ ਤੋਂ ਇਹ ਕਹਿ ਰਿਹਾ ਆ ਪਿਛਲੀਆਂ ਵੋਟਾਂ ਵੀ ਲੈ ਕੇ ਉਹ ਸੌਦਾ ਸਾਧ ਨਾਲ ਮੇਲ ਮਿਲਾਪ ਕਰਕੇ ਜਿੱਤਿਆ ਸੀ ਉਹ। ਅਤੇ ਹੁਣ ਉਸ ਤੋਂ ਬਾਅਦ ਬੇਅਦਬੀ ਵੀ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹਦੇ ਵਿੱਚ ਵੀ ਇਹਨੂੰ ਮਾਫੀਆਂ ਵੀ ਦਿੱਤੀਆਂ, ਸਾਰਾ ਕੁਛ ਕਈ ਕੁਛ ਹੋਇਆ ਰਲਗੜ ਹੋਈ ਆ। ਅਤੇ ਅੱਜ ਵਿੱਚ ਫਿਰ ਵੀ ਇਹ ਆਪਣੇ ਆਪ ਨੂੰ ਸੱਚੀ ਸੁੱਚੀ ਕਹਿਣ ਲਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਸਾਰੇ ਉਹਨਾਂ ਪ੍ਰਧਾਨ ਬੀਬੀ ਜਗੀਰ ਕੌਰ ਹੋਰ ਅਹੁਦੇਦਾਰ ਸਾਰੇ ਇਹ ਕਹਿੰਦੇ ਆ ਵੀ ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਪਰ ਅੱਜ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸੁਨੀਤਾ ਚੌਧਰੀ ਬੀਬੀ ਜੀ ਜਿਹੜੇ ਹੈਗੇ ਆ ਉਹਨਾਂ ਦਾ ਸੰਬੰਧ ਸਿੱਧੇ ਤੌਰ 'ਤੇ ਸੌਦਾ ਸਾਧ ਦੇ ਨਾਲ ਆ। ਆ ਮੇਰੇ ਕੋਲ ਸਾਰੇ ਪ੍ਰੂਫ ਪਏ ਆ ਅਤੇ ਉਹਨਾਂ ਨੇ ਬੂਟੇ ਵੀ ਉਹਨਾਂ ਦੀ ਯਾਦ ਵਿੱਚ ਲਾਏ ਉਹਨਾਂ ਦਾ ਜਨਮ ਦਿਨ ਮਨਾਉਣ ਲਈ ਅਤੇ ਪਿੰਡ ਆਪਣੇ ਪਿੰਡ ਦੇ ਵਿੱਚ ਹੀ। ਅਤੇ ਫਿਰ ਉਹ ਬੀਬੀ ਜਿਹੜੀ ਹੈਗੀ ਆ ਉਹਨੂੰ ਆਪਣੇ ਸੌਦਾ ਸਾਧ ਨੂੰ ਪਿਤਾ ਜੀ ਕਹਿ ਕੇ ਸੰਬੋਧਨ ਕੀਤਾ ਉਹਨਾਂ ਨੇ ਆਪਣੇ ਇਹਦੇ ਵਿੱਚ। ਅਤੇ ਉਸ ਨੂੰ ਬੀਬੀ ਜਗੀਰ ਕੌਰ ਨੇ ਇਹ ਜਿਹੜਾ ਪ੍ਰਧਾਨ ਲਾਇਆ ਅਤੇ ਇਹ ਸਾਰਾ ਕੁਛ ਅੱਜ ਦਾ ਜ਼ਾਹਰ ਹੋ ਗਿਆ ਆ ਕਿ ਵਾਕਿਆ ਹੀ ਇਹ ਸੌਦਾ ਸਾਧ ਦੀ ਜਿਹੜੀ ਮਿਲੀ ਭੁਗਤ ਇਹਨਾਂ ਦੀ ਉਹ ਸਾਰੀ ਅੱਜ ਵੀ ਉਸੇ ਤਰ੍ਹਾਂ ਆ। ਇਹ ਜਥੇਦਾਰ ਸਾਹਿਬ ਜਿੱਦਾਂ ਬਰਗਾੜੀ ਕਾਂਡ ਨੂੰ ਲੈ ਕੇ ਜਿਹੜਾ ਇਨਸਾਫ ਦੀ ਗੱਲ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਉਸ ਚੀਜ਼ ਨੂੰ? ਦੇਖੋ ਬਰਗਾੜੀ ਦੇ ਵਿੱਚ ਵੀ ਜੋ ਕੁਝ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਦੋ ਸਿੰਘ ਸ਼ਹੀਦ ਵੀ ਹੋਏ ਆ, ਹੋਰ ਵੀ ਬਾਕੀ ਲਾਠੀਚਾਰ ਜ਼ਖਮੀ ਕੀਤੇ ਗਏ ਲੋਕਾਂ ਨੂੰ ਅਤੇ ਉੱਥੇ ਬੜਾ ਚਿਰ ਬਹਿਣਾ ਪਿਆ ਸਾਰੀ ਕੌਮ ਨੂੰ। ਅਤੇ ਇਹ ਜਿਹੜੀ ਸਾਰੀ ਕਾਰਵਾਈ ਸੀਗੀ ਇਹ ਬਾਦਲ ਪਰਿਵਾਰ ਦੀ ਸੌਦਾ ਸਾਧ ਦੀ ਮਿਲੀ ਭੁਗਤ ਦੇ ਨਾਲ ਆ। ਅਤੇ ਜਿਹੜੇ ਹੁਣ ਫੜੇ ਵੀ ਆ ਉਹ ਵੀ ਉਹਨਾਂ ਦੇ ਜਿਹੜੇ ਬੰਦੇ ਹੈਗੇ ਆ ਉਹ ਸੌਦਾ ਸਾਧ ਦੇ ਬੰਦੇ ਆ। ਅਤੇ ਇਹ ਦੋ ਰਾਵਾਂ ਤਾਂ ਹੈ ਨਹੀਂ ਗਈਆਂ, ਇਹਨਾਂ ਸਾਰਿਆਂ ਦੀ ਰਲੀ ਮਿਲੀ ਭੁਗਤ ਸੀਗੀ। ਇਹਨਾਂ ਨੇ ਆਪ ਰਲ ਕੇ ਉਹ ਸੌਦਾ ਸਾਧ ਦੇ ਨਾਲ ਰਲ ਕੇ ਬਾਦਲ ਅਕਾਲੀ ਦਲ ਨੇ ਇਹ ਮਹਾਰਾਜ ਦੀ ਬੇਅਦਬੀ ਕਰਾਈ ਗੁਰੂ ਗ੍ਰੰਥ ਸਾਹਿਬ ਜੀ ਦੀ। ਇਹ ਜਥੇਦਾਰ ਬਲਜੀਤ ਸਿੰਘ ਜੀ ਖਾਲਸਾ ਦਾਦੂਵਾਲ ਹੁਣਾਂ ਨੂੰ ਜਿਹੜਾ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਮਸਲੇ ਨੂੰ? ਦੇਖੋ ਜਿਹੜਾ ਪ੍ਰਧਾਨ ਬਣਨਾ ਸ਼੍ਰੋਮਣੀ ਕਮੇਟੀ ਦਾ ਇਹ ਤਾਂ ਕੋਈ ਦੋ ਰਾਵਾਂ ਨਹੀਂ ਹੈਗੇ, ਜਿਹਦੀ ਬਹੁਮਤ ਹੁੰਦੀ ਆ ਉਹਨੂੰ ਪ੍ਰਧਾਨ ਬਣਦਾ ਆ। ਅਤੇ ਜਥੇਦਾਰ ਦਾਦੂਵਾਲ ਸਾਹਿਬ ਸਾਡੇ ਸਰਬੱਤ ਖਾਲਸਾ ਦੇ ਵਿੱਚ ਜਥੇਦਾਰ ਨਿਯੁਕਤ ਕੀਤੇ ਸੀਗੇ ਅਤੇ ਉਹ ਜਿੱਥੇ
पंथ ने उन्होंने जथेदारी का नियुक्त की। जे वो प्रधान बन गए तो कोई माड़ी गलत नहीं हैगी, कि जो बाकी भी बनते हैं वो बाकियों नालों तो चंगा है ना। जे सौदा साहब का कोई चेला बन जाता तो होर फिर वो भी आप प्रवान करना सी। तुसीं जिहड़ा पहला जिहड़ा सवाल सीगा अपना भी बीबी जगीर कौर उन्होंने जिहड़ा नियुक्त किया सुनीता चौधरी उन्होंने इस्त्री विंग का जिला नवांशहर का प्रधान, तुसीं इतराज़ उहदे उत्ते कीता वा, तुहाडी कोई गलबात होई है बीबी जगीर कौर हुणां जां होर किसी पार्टी के आगू नूं वी तुहानूं इतराज़ है इस गल ते? नहीं, मेरी किसी ना कोई गल नहीं हुई ना। मैं कभी बादल दल नूं तां गल करना नहीं चाहते, क्यों उन्होंने साडे गुरु ग्रंथ साहिब की बेअदबी की आ, ते उह सारे पंथ दे दुखी आ, उह सारी कौम नूं उन्होंने बेच दिता आ, उन्हां ने की गल्लां करनियां, उह तां आप विके बकाई मंदे आ सारे। बहुत बहुत धन्यवाद। तो जथेदार रजिंदर सिंह फौजी जिहड़े श्रोमणी अकाली दल अमृतसर के दुआबा जोन के सीनियर आगू ने, उन्होंने आरोप लाए ने कि जिहड़ी श्रोमणी अकाली दल बादल वालों जिहड़ा उहदा इस्त्री विंग आ उहदे वालों नवांशहर जिले का प्रधान लगाया गया बीबी सुनीता चौधरी नूं, जिहड़े हैगे डेरा सच्चा सौदा ने मुखी गुरमीत राम रहीम दे नाल जिहड़ां दे संबंध हैगे आ, जिहड़ां दा जिहड़ा नाम जुड़दा आ डेरा सच्चा सौदा नाल। तो क्योंकि बादल दल इन्हों का कहना है कि बादल दल हमेशा इस गल तो मुकरदा आ रहा है कि डेरे दे नाल उन्हां दे कोई संबंध नहीं है, पर इस नियुक्ति तो बाद ये गल साफ हो गई है कि जिहड़ा बादल दल आ उहदे डेरे दे नाल किते ना किते जिहड़े संबंध जरूर हन, ते जिस दी इस गल नूं प्रदख उदाहरण दे तौर ते पेश करदे ने। हुण इस मामले दे विच बीबी जगीर कौर का की कहना है, असीं उन्हां दा भी स्पष्टीकरण जरूर आवांगे कि आखिर उन्होंने क्यों उन्होंने जिहड़ा बीबी सुनीता चौधरी नूं इत्थे इस्त्री गल दी जिहड़ी जिम्मेवारी सौंपी है। तो तद तक तुसीं देखते रहो द टीवी NRI।